सत श्रीकाल जी, तुसीं देख रहे हो मीडिया अपना पंजाब ते मैं तुहाडा दोस्त गुरप्रीत सिंह चाहल ते मेरे नाल ने सीनियर पत्रकार परमिंदर सिंह फुलावाल साहब। परमिंदर जी स्वागत जी, आयां नूं सत श्री अकाल। बहुत बहुत धन्यवाद गुरप्रीत जी, मेरे वालों तुहानूं भी और साडे सारे प्यारे दर्शकां नूं प्यार भरी सत श्री अकाल जी। परमिंदर जी गल करिए कुमर विजय प्रताप उहनां दी जी, MLA ने आम आदमी पार्टी के साबक पुलिस अधिकारी ने जी। पिछले दिन उन्होंने एक इंटरव्यू नशर होंदी है, उहदे विच बहुत सारे खुलासे कुमर विजय प्रताप ने किए ने और इत्थे तक कहा उन्होंने जी भी मौजूदा सरकार से भी मैनूं उम्मीद नहीं है कि वह इंसाफ दे पाऊगी बहबल ते कोटकपूरा का जी। बहुत सारिया उंगलां चुकिया ने उन्होंने पिछले सिस्टम से भी मौजूदा सरकार के उत्ते भी जी, और इतों तक भी कह दिता जेकर इंसाफ मिलिया तो 100 साल लोग याद रखेंगे जी, जे इंसाफ ना मिलिया तो 400 साल लोग इस गल इस घटना याद रखेंगे जी। की मायने ने उन्होंने बोलन दे? कुंवर विजय प्रताप सिंह पंजाब की एक वो शख्सियत आ, चाहे उन्होंने जी जन्मभूमि आ वो बिहार की आ, पटना साहब की आ जिथे गुरु गोबिंद सिंह जी का जन्मदिन होया, उत्थों तो उन्होंने मन के उही जी लगन तो उही प्यार गुरु गोबिंद सिंह जी के नाल आ, और सिरेआम इस गल नूं कहिंदे ने भी मैं जो अपना केस आ मैं गुरु गोबिंद सिंह जी की अदालत के रख दिता, जो सज़ा देनी उन्होंने देनी। असी जो देखते आए उन्होंने, मैं कई बार मिलने मौका मिलया पुलिस अफसर होंदे आ जी, कोई भी इनकवायरी उन्होंने को आँदी सी ना जी, किसी की सिफारिश नहीं सी मनदी, सिफारिश बिल्कुल नहीं, दुध का दुध और पानी का पानी करन दी उन्हां दी जुरत सी जी। ड्यूटी लगी बहुत बड़ा जिहड़ा हैगा सिख इतिहास दे विच साडा जो रहिवर ने गुरु ग्रंथ साहब जी, बहुत बड़ियां दुर्घटनावां वापरियां ने, जे इन्हां दे असीं बैकग्राउंड ते जाइए तो बहुत कुछ इहदे पिछे लगातार लड़ी दे विच बहुत कुछ होया चलदी रही आ, क्योंकि सच्चा सौदा वाले जिहड़े प्रेमी ने उन्हां दे उत्ते किड्डे वड्डे वड्डे दोष लगे ने, सवांग रचिया गया, पर उह जो सीगा समें दीआं सरकारां उन्हां नूं ढकदीआं आईआं और इहदे विच अकाली दल दी सरकार भी भेंट चढ़ी ते कैप्टन अमरिंदर सिंह जी ने भी इस गल दी कसम भी खाधी सी भी मैं जिहड़ा इंसाफ दवाऊंगा नशे खत्म करूंगे, ते उस तों बाद केजरीवाल साहब ने जी ये गल कही सी साडे कोले बहुत ही लायक अफसर कुंवर विजय प्रताप सिंह, सानू जांच दी जांच दी लोड़ नहीं, असी 3 महीनों दे विच एक हफ्ते दे विच ही असी जिहड़ा हैगा ना इह इंसाफ दवा के दोषियों नूं सज़ा दवा। जदों इहनां नूं पार्टी दे विच ज्वाइन कराया ना पूरे पंजाब दे विच इहनां दे बोर्ड लगे सी, पंपलेट लगे सी ते पूरे पोस्टर लगे सी, और इहनां ने इस गल दा करिया सी भी हुण सानू इक पंजाब दा ओह हीरा मिल गया भी जो इस ਬਾਇਬਲ ਕਲਾ ਕਾਂਡ ਤੇ ਇਹ ਜਿਹੜੇ ਕਾਂਡ ਨੇ ਸਾਰਿਆਂ ਦੇ ਇਨਸਾਫ ਇਨਸਾਫ ਮਿਲੂਗਾ, ਪਰ ਹੋਇਆ ਸਭ ਕੁਛ ਸਿੱਧੇ ਉਲਟ। ਤੇ ਦੂਜੀ ਗੱਲ ਕਰੀਏ ਤੇ ਇਹ ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਉਹਨਾਂ ਦੀ ਇੰਟਰਵਿਊ ਦੇ ਉੱਤੇ ਅਸੀਂ ਫੋਕਸ ਰੱਖਾਂਗੇ ਜੀ। ਉਹਨਾਂ ਨੇ 2-3 ਗੱਲਾਂ ਬੜੀਆਂ ਅਹਿਮ ਕਹੀਆਂ ਨੇ ਜਿਹੜੀਆਂ ਦੇ ਉੱਤੇ ਅਜੇ ਚਰਚਾ ਕਰਨੀ ਬਣਦੀ ਆ। ਉਹ ਕਹਿੰਦੇ ਜਦੋਂ ਇਹ ਹਾਈ ਕੋਰਟ ਦੇ ਵਿੱਚੋਂ ਇਹ ਸਿੱਟ ਕੈਂਸਲ ਹੁੰਦੀ ਆ ਤੇ ਉਹ ਕਾਫੀ ਫਟਕਾਰ ਲੱਗੀ ਸੀ ਉਦੋਂ, ਤੇ ਕਹਿੰਦੇ ਉਸ ਟਾਈਮ ਦੇ ਉੱਤੇ ਜਿਹੜੇ ਸਾਡੇ ਐਡਵੋਕੇਟ ਜਰਨਲ ਸੀ ਉਹਨਾਂ ਨੇ ਦੂਸਰੇ ਦਿਨ ਅਦਾਲਤ ਦੇ ਵਿੱਚ ਪੇਸ਼ ਨਹੀਂ ਸੀ ਹੋਣਾ, ਕਹਿੰਦੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਦਿਨ ਪਹਿਲਾਂ ਮਿਲ ਕੇ ਕੈਪਟਨ ਸਾਹਿਬ ਨੂੰ ਇਸ ਬਾਰੇ ਜਾਣਕਾਰੀ ਦੇ ਦਿੱਤੀ ਸੀ ਕਿ ਕਾਬਲ ਕੋਈ ਵਕੀਲ ਉੱਥੇ ਖੜਾ ਕੀਤਾ ਜਾਵੇ ਤੇ ਉਹਦੇ ਵਾਸਤੇ ਜਿਹੜਾ ਆਪਾਂ ਆਪਣਾ ਪੱਖ ਰੱਖੀਏ ਮਜ਼ਬੂਤੀ ਦੇ ਨਾਲ। ਉਹ ਕਹਿੰਦੇ ਮੈਨੂੰ ਪਤਾ ਸੀ ਵੀ ਐਡਵੋਕੇਟ ਜਰਨਲ ਤੋਂ ਬਿਨਾਂ ਇਹਨੂੰ ਕੋਈ ਹੋਰ ਡਿਫੈਂਡ ਨਹੀਂ ਕਰ ਸਕਦਾ, ਕਹਿੰਦੇ ਅਸੀਂ ਚਾਹੁੰਦੇ ਤਾਂ ਪੰਜਾਬ ਸਰਕਾਰ ਚਾਹੁੰਦੀ ਉੱਥੇ ਤਰੀਕ ਵੀ ਲੈ ਸਕਦੀ ਸੀ ਪਰ ਕਹਿੰਦੇ ਤਰੀਕ ਨਹੀਂ ਲਈ। ਦੂਜੇ ਪਾਸੇ ਉਹ ਕਹਿੰਦੇ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਸਾਰਾ ਜਿਹੜਾ ਆਪਣੇ ਦੱਸਿਆ ਗਿਆ ਸੀ ਉਹਨਾਂ ਨੂੰ ਸਾਰਾ ਵੀ ਇਹ ਸਾਰਾ ਕਾਨੂੰਨ ਦੀ, ਕਹਿੰਦੇ ਮੈਂ ਕਿਤਾਬ ਲੈ ਕੇ ਗਿਆ ਸੀ ਜੀ, ਅਤੇ ਥੋੜ੍ਹਾ ਜਿਹਾ ਐਂਗਲ ਚੇਂਜ ਕਰ ਲਈਏ ਪਰਮਿੰਦਰ ਜੀ, ਅਤੇ ਉਹ ਕਹਿੰਦੇ ਵੀ ਜਦੋਂ ਮੈਂ ਕਹਿੰਦੇ ਕਿਤਾਬ ਲੈ ਕੇ ਗਿਆ ਕਾਨੂੰਨ ਦੀ ਜੀ, ਅਤੇ ਉਹਦੀਆਂ ਸਾਰੀਆਂ ਜਿਹੜੀਆਂ ਧਾਰਾਵਾਂ ਸੀਗੀਆਂ, ਕਹਿੰਦੇ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ ਅਤੇ ਵੀ ਤੁਸੀਂ ਮੈਥੋਂ ਇਹਦੇ ਵਿੱਚੋਂ 1 ਤੋਂ ਲੈ ਕੇ 95 ਤੱਕ ਜਿੰਨੀਆਂ ਵੀ ਧਾਰਾਵਾਂ ਨੇ ਤੁਸੀਂ ਕਿਸੇ ਬਾਰੇ ਵੀ ਮੇਰੇ ਕੋਲੋਂ ਪੁੱਛੋ ਜੀ, ਅਤੇ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਉਸ ਦਿਨ ਦੀਆਂ ਸਾਰੀਆਂ ਮੀਟਿੰਗਾਂ ਰੱਦ ਕਰ ਦਿੱਤੀਆਂ ਸੀ ਪਰ ਕਹਿੰਦੇ ਮੇਰੇ ਨਾਲ ਉਹ ਜਿਹੜੀ ਗੱਲਬਾਤ ਹੋਈ ਸੀ ਜੀ ਕੈਪਟਨ ਅਮਰਿੰਦਰ ਸਿੰਘ ਉਹਦੇ 'ਤੇ ਵੀ ਖਰਾ ਨਹੀਂ ਉਤਰਿਆ, ਪਰ ਉੱਥੇ ਨਾਲ ਉਹ ਕੈਪਟਨ ਅਮਰਿੰਦਰ ਸਿੰਘ ਦਾ ਬਚਾਅ ਕਰਦੇ ਵੀ ਨਜ਼ਰ ਆਏ ਨੇ ਜੀ। ਉਹ ਕਹਿੰਦੇ ਵੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੋਸ਼ੀ ਨਹੀਂ ਹੈਗਾ ਜਿੰਨੇ ਉਸ ਤੋਂ ਬਾਅਦ ਵਾਲੇ ਦੋਸ਼ੀ ਨੇ ਜਾਂ ਉਸ ਤੋਂ ਪਹਿਲਾਂ ਵਾਲਿਆਂ ਨੂੰ ਵੀ ਉਹਨਾਂ ਨੇ ਨਾਲੇ ਰਗੜਿਆ। ਫਿਰ ਦੂਜੀ ਗੱਲ ਜਿਹੜੀ ਉਹਨਾਂ ਨੇ ਬੜੀ ਅਹਿਮ ਕਹੀ ਹੈ ਜੀ, ਉਹ ਕਹਿੰਦੇ ਵੀ ਇੱਥੇ ਹੁਣ ਜੋ ਉਹਨਾਂ ਦੇ ਕਹਿਣ ਅਨੁਸਾਰ ਕਹਿੰਦੇ SIT ਜੀ ਅਤੇ ਜਿਹੜੀ ਹੈ ਜਿਹੜੇ ਮੋਰਚਾ ਜਿਹੜਾ ਕਿ ਉੱਥੇ ਬਾਇਬਲ ਦੇ ਵਿੱਚ ਮੋਰਚਾ ਲੱਗਿਆ ਸੀ ਜੀ, ਉਹ ਅਤੇ ਜਿਹੜੇ ਗਵਾਹ ਜੀ ਕਹਿੰਦੇ ਉਹ ਜਿਹੜੇ ਨੇ ਉਹ ਦੋਸ਼ੀ ਧਿਰ ਨਾਲ ਖੜ੍ਹੇ ਨਜ਼ਰ ਆ ਰਹੇ ਨੇ ਜਾਂ ਖੜ੍ਹ ਗਏ ਨੇ ਉਹਨਾਂ ਦਾ ਕਹਿਣਾ ਜੀ, ਅਤੇ ਕਹਿੰਦੇ ਇਨਸਾਫ ਇਸ ਕਰਕੇ ਮਿਲੂ ਕਿੱਥੋਂ? ਉਹਨਾਂ ਨੇ ਕੈਪਟਨ ਨੂੰ ਸਾਹਮਣੇ ਥੋੜ੍ਹਾ ਜਿਹਾ ਜੋ ਤੁਸੀਂ ਕਹਿ ਰਹੇ ਹੋ ਨਾ ਵੀ ਉਹਨਾਂ ਨੂੰ ਬਰੀ ਕੀਤਾ ਜਾਂ ਉਹਨਾਂ ਨੂੰ ਇੰਨਾ ਦੋਸ਼ੀ ਨਹੀਂ ਮੰਨਿਆ, ਪਰ ਮੈਂ ਇਹਦੇ ਉਲਟਾ ਜੀ, ਕਿਉਂਕਿ ਮੈਂ ਬਾਇਬਲ ਕਲਾ ਕਾਂਡ ਦੇ ਜਦੋਂ ਹੋਇਆ ਜਦੋਂ ਉੱਥੇ ਧਰਨਾ ਲੱਗਿਆ ਹੋਇਆ ਸੀ ਨਾ ਮੈਨੂੰ ਬਹੁਤ ਵਾਰ ਉੱਥੇ ਜਾਣ ਦਾ ਮੌਕਾ ਮਿਲਿਆ ਜੀ, ਉੱਥੇ ਦਾ ਜਿਹੜੀ ਸੰਗਤ ਵਿੱਚ ਰੋਸ ਸੀਗਾ ਜੋਸ਼ ਸੀਗਾ ਉਹ ਦੇਖਣ ਵਾਲਾ ਸੀ, ਉਹਦੇ 'ਚ ਜੋ ਧਰਨਾ ਉੱਥੇ ਚੱਕਿਆ ਗਿਆ ਕਿਹਨੇ ਚੁਕਾਇਆ
ਇੱਕ ਸੋਚਣ ਵਾਲੀ ਗੱਲ ਹੈ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਕੈਪਟਨ ਰਮਿੰਦਰ ਸਿੰਘ ਦੇ ਖਾਸਮ ਖਾਸ ਖਾਸਮ ਖਾਸ ਔਰ ਉਹਨਾਂ ਨੇ ਉੱਥੇ ਜਾ ਕੇ ਸਾਰੇ ਵਾਅਦੇ ਕਰੇ ਦਾਦੂਵਾਲ ਸਾਹਿਬ ਨੂੰ, ਧਿਆਨ ਸਿੰਘ ਮਾਨ ਨੂੰ, ਇਹਨਾਂ ਸਾਰਿਆਂ ਨੂੰ ਇੱਕ ਲੈ ਕੇ ਔਰ ਸੰਗਤ ਨਹੀਂ ਚਾਹੁੰਦੀ ਸੀ ਗੁਰਪ੍ਰੀਤ ਜੀ, ਵੱਡੀ ਗੱਲ ਇਹ ਆ ਸੰਗਤ ਨਹੀਂ ਚਾਹੁੰਦੀ ਸੀਗੀ ਔਰ ਜੇ ਸੰਗਤ ਚਾਹੁੰਦੀ ਹੁੰਦੀ ਤਾਂ ਇਹ ਜਿਹੜਾ ਹੈਗਾ ਉੱਥੋਂ ਆਪਣਾ ਜਿਹੜਾ ਉਹਨਾਂ ਦਾ ਧਰਨਾ ਹਟਾਇਆ ਤਾਂ ਉਹ ਜਿਹੜੀ ਹੈਗੀ ਆ ਇਹ ਅੱਜ ਇਨਸਾਫ਼ ਮਿਲ ਜਾਣਾ ਚਾਹੀਦਾ। ਔਰ ਦੇਖੋ ਉਸ ਤੋਂ ਬਾਅਦ ਮਾਝੀ ਹੋਣੀ ਜਿਹੜੇ ਹੋਰ ਜਿਹੜੇ ਜੁਝਾਰੂ ਮੁੰਡੇ ਨੇ ਉਹਨਾਂ ਨੇ ਉੱਠੇ ਨੇ ਔਰ ਇਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹ ਕੀਰਤਨ ਲੈ ਕੇ ਗਏ ਨੇ ਔਰ ਸਾਰੀ ਸੰਗਤ ਨੂੰ ਲੈ ਕੇ ਗਏ ਨੇ। ਔਰ ਸੁਖੀ ਰੰਧਾਵਾ ਸਾਹਿਬ ਉਸ ਵੇਲੇ ਵੀ ਕਹਿੰਦੇ ਸੀਗੇ ਕਿ ਕੈਪਟਨ ਸਾਹਿਬ ਅਜੇ ਵੀ ਮੌਕਾ, ਤੁਸੀਂ ਜਾਓ ਇਹ ਇਨਸਾਫ ਦਵਾਓ, ਪਰ ਕੈਪਟਨ ਸਾਹਿਬ ਨੇ ਸੁਣੀ ਨਹੀਂ ਹੈਗੀ ਇਸ ਗੱਲ ਦੇ ਵਿੱਚ। ਚਾਹੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਬਾਦਲ ਸਾਹਿਬ ਦੀ ਜੋ ਵੀ ਉਹਨਾਂ ਨੇ ਇੰਟਰੋਗੇਟ ਕਰੇ ਨੇ ਤਾਂ ਉਹਦੇ ਵਿੱਚ ਉਹਨਾਂ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ, ਪਰ ਜੋ ਮਿਲਣਾ ਚਾਹੀਦਾ ਸੀਗਾ ਸਿੱਖ ਕੌਮ ਨੂੰ ਉਹਦਾ ਜਿਹੜਾ ਇਨਸਾਫ ਹਜੇ ਤੱਕ ਨਹੀਂ ਮਿਲਿਆ। ਸੋ ਉਮੀਦ ਕਰਦੇ ਹਾਂ ਜੀ ਕਿ ਜਿਹੜੀ ਉਹਨਾਂ ਨੇ ਜਿਹੜੀ ਕੁਛ ਮੁੱਦੇ ਚੁੱਕੇ ਨੇ, ਮੌਜੂਦਾ ਪੰਜਾਬ ਸਰਕਾਰ ਇਸ ਚੀਜ਼ ਨੂੰ ਚੁੱਕੇ। ਅਤੇ ਇੱਕ ਜਾਂਦੇ ਜਾਂਦੇ ਤੁਹਾਡਾ ਕਮੈਂਟ ਪਰਮਿੰਦਰ ਜੀ, ਮੌਜੂਦਾ ਜਿਹੜੀ ਸਰਕਾਰ ਹੈ ਇਹਦੇ ਲਈ ਵੱਡੀ ਚੁਣੌਤੀ ਹੈ। ਤੁਸੀਂ ਪਹਿਲਾਂ ਵੀ ਕਿਹਾ, ਕੇਜਰੀਵਾਲ ਸਾਹਿਬ ਵੀ ਕਹਿ ਚੁੱਕੇ ਨੇ, ਭਗਵੰਤ ਮਾਨ ਸਾਹਿਬ ਨੇ ਵੀ, ਕਿ ਉਹਨਾਂ ਦਾ ਕਹਿਣਾ ਕੁੰਵਰ ਵਿਜੇ ਪ੍ਰਤਾਪ ਜੀ ਦਾ ਕਿ ਜਿੱਦਣ ਮੈਨੂੰ ਪਾਰਟੀ 'ਚ ਜੁਆਇਨ ਕਰਵਾਇਆ ਅਤੇ ਉਸ ਦਿਨ ਅਤੇ ਉਸ ਤੋਂ ਇੱਕ ਦੋ ਦਿਨ ਪਹਿਲਾਂ ਜਿਹੜੀਆਂ ਪ੍ਰੈਸ ਕਾਨਫਰੰਸ ਹੁੰਦੀਆਂ ਨੇ ਉਹਨਾਂ ਦੇ ਵਿੱਚ ਉਹਨਾਂ ਨੇ ਬਾਕਾਇਦਾ ਕਿਹਾ ਕਿ ਹੁਣ ਅਸੀਂ ਇਨਸਾਫ਼ ਦੇ ਕੇ ਰਵਾਂਗੇ। ਅਤੇ ਹੁਣ ਕਿੱਥੇ ਕਮੀ ਰਹਿ ਗਈ ਫਿਰ? ਦੇਖੋ ਵਿਧਾਨ ਸਭਾ ਦੇ ਵਿੱਚ ਹਾਂ ਸਿਰਫ ਅਤੇ ਸਿਰਫ ਕੁੰਵਰ ਵਿਜੇ ਪ੍ਰਤਾਪ ਸਿੰਘ ਇਸ ਮੁੱਦੇ ਤੇ ਬੋਲੇ ਨੇ ਔਰ ਦੁੱਖ ਤੇ ਹੈਰਾਨੀ ਦੀ ਗੱਲ ਇਹ ਆ ਜਦੋਂ ਬੋਲੇ ਆ ਨਾ ਤਾਂ ਕਾਂਗਰਸ ਵਾਲੇ ਸਾਰੇ ਵਾਕਆਊਟ ਕਰ ਰਹੇ ਸੀ, ਨਾਰੇ ਲਾ ਰਹੇ ਸੀ ਔਰ ਸਾਡੇ ਸਪੀਕਰ ਸਾਹਿਬ ਉਸ ਗੱਲ ਦੇ ਵੱਲ ਧਿਆਨ ਨਹੀਂ ਸੀ ਦੇ ਰਹੇ ਸੀ। ਉਹਨਾਂ ਨੂੰ ਕਹੇ ਸੀ ਤੁਸੀਂ ਕੈਰੀ ਔਨ ਰਹੋ, ਤੁਸੀਂ ਆਪਣੀ ਗੱਲ ਕਰੋ, ਉਹਨਾਂ ਨੂੰ ਛੱਡੋ। ਔਰ ਮੈਂ ਸਮਝਦਾ ਵੀ ਉਹਨਾਂ ਨੇ ਜਿਹੜਾ ਇਹ ਮੁੱਦਾ ਸੀਗਾ ਉਹਨੂੰ ਆਮ ਮੁੱਦਿਆਂ ਵਾਂਗੂ ਲਿਆ, ਸੀਰੀਅਸ ਨਹੀਂ ਲਿਆ ਹੈਗਾ। ਇਸ ਕਰਕੇ ਮੇਰੀ ਸਰਕਾਰ ਨੂੰ ਵੀ ਅਪੀਲ ਆ ਵੀ ਇਸ ਮੁੱਦੇ ਨੂੰ ਇੰਨਾ ਸੀਰੀਅਸ ਹੋ ਕੇ ਲਵੋ ਜਾਂ ਜੋ ਜਿਹੜੀ ਸਿੱਖ ਕੌਮ ਹੈਗੀ ਆ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੋ ਜਾਵੇ ਵੀ ਇਹ ਜਿਹੜੀ ਸਰਕਾਰ ਆ ਇਹ ਜ਼ਰੂਰ ਇਨਸਾਫ਼ ਦਊਗੀ। ਅਤੇ ਗੱਲ ਜਿਹੜੀ ਆ ਮੁੱਦੇ ਦੇ ਉੱਤੇ ਆਈਏ ਅਤੇ ਗੱਲ ਜਿਹੜੀ ਆ ਤਾਂ ਜਿਹੜਾ ਉਂਗਲਾਂ ਨੇ ਜਿਹੜੀਆਂ ਜੀ ਉਹ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ 'ਤੇ ਵੀ ਉੱਠਦੀਆਂ ਨੇ ਕਿਉਂਕਿ ਉਹ ਹਲਕਾ ਉਹਨਾਂ ਦਾ ਅਤੇ ਬਹੁਤ ਵੱਡੇ ਵੱਡੇ ਅਸਵਾਸ਼ਨ ਉਹਨਾਂ ਨੇ ਵੀ ਦਿੱਤੇ ਸੀ ਉੱਥੇ ਅਤੇ ਉਹਨਾਂ ਨੇ ਵੀ ਕਿਹਾ ਸੀਗਾ ਵੀ ਇਹੋ ਜਿਹੀ ਤਾਕਤ ਦਾ ਕੀ ਫਾਇਦਾ ਜੇਕਰ ਅਸੀਂ ਇਨਸਾਫ਼ ਆਪਣੇ ਗੁਰੂ ਨੂੰ ਨਾ ਦਵਾ ਸਕੇ। ਸੋ ਹੁਣ ਦੇਖਦੇ ਹਾਂ ਕਿ ਜਿਹੜੀ ਇਹ ਮੌਜੂਦਾ ਸਰਕਾਰ ਹੈ ਇਹ ਕਿਸ ਰੂਪ ਦੇ ਵਿੱਚ ਇਨਸਾਫ਼ ਦਵਾਉਂਦੀ ਹੈ ਅਤੇ ਜਾਂ ਫਿਰ ਇਹ ਪਿਛਲੀਆਂ ਸਰਕਾਰਾਂ ਵੱਲੋਂ ਹੀ ਇਸ ਮਸਲੇ ਨੂੰ ਲਟਕਾਉਂਦੀ ਹੈ। ਜੁੜੇ ਰਹੋ ਮੀਡੀਆ ਆਪਣਾ ਪੰਜਾਬ ਦੇ ਨਾਲ, ਜੁੜਦੇ ਹਾਂ ਬਹੁਤ ਜਲਦ ਕਿਸੇ ਹੋਰ ਮਸਲੇ ਦੇ ਨਾਲ। ਪਰਮਿੰਦਰ ਜੀ ਬਹੁਤ ਬਹੁਤ ਧੰਨਵਾਦ, ਮੇਰੇ ਵੱਲੋਂ ਵੀ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਸਾਨੂੰ ਕਮੈਂਟ ਕਰਕੇ ਸਾਨੂੰ ਗਾਈਡ ਕਰਦੇ ਨੇ। ਬਹੁਤ ਬਹੁਤ ਧੰਨਵਾਦ।